मैं हरजात सिंह ना गल करनी सी मर गए। हरजात सिंह ही गल कर रहा जी थोड़े नाल। अच्छा जी। हाँ जी हरजात सिंह जी, अज मैं साउथ वाल गया सी इथों सरी तो। हाँ जी। ता ओ फे इदा हुई। हाँ। ते उथे पुलिस वाले ने 15-16 जेडे ना अपने बंदे होने 15-16 ते नहीं। हाँ। उदू घट्ट ही। अच्छा। ओ उतले पासे ना कार पार्क आ ना जेड़ा जिथे पार्किंग कर दे डोमिनियन दे पिछे। डोमिनियन दे पिछे मानसून वाली कार पार्क। हाँ जी कुछ इदा ही आ मैं लगदा पास जा ओ कल्ले वाला चौक साडा हुंदा अपने देखिया ओथे एक बंदा इदा ते आया अपना लगदा था सिंह सीगा सारे बाल उहने थले लाए हुए आ पग उत्ते रखी हुई पग नहीं रखी सॉरी ओदा ही डब्बा ओ बीयर का पिया नहीं मेनू समझ आंदी कि बंदे इदा इथे आ के क्यों मतलब के रेंदे आ की करदे आ की नहीं आ भाजी कुछ मेनू तो आप नहीं समझ आउंदी क्योंकि जे एक बंदा मजबूरी तो आउंदा नठ के ओनू तो होना चाहिए कि मैं पैसे कमावा इतने सही रहा तो अपने पैसे पिछे भेजा इतने हम मैं थोड़ा दस दिना अद्धे तो जो हम बाहर जाते हैं ना अजकल पंजाब तो वह स्मैकीए होंगे उन्होंने अपने माँ पे गल च गूठा दिता हों सू बहर भेजो तो माँ पे तो कहते इन गलों लाइए किसी न किसी तरीके आ चीज ज्यादा होंगी है ये तो इतने आके फिर हम ना कदे काम किया हों पिंड नशे आदि होंगे है एक हाथी दे पिछे कुत्ते भौंकदे किन्ने हजारां ही मैं थोड़ी बहुत रिस्पेक्ट करदा इहदे अल्लो थैंक यू जी थैंक यू क्योंकि जो तुसी कहा तुसी सच कहा कि जो गुरुद्वारे जाने मैं भी मेरे दोस्त जॉब हां जी ओदे बाप जी पूरे हो गए सी मोगे तो सी ओ हां जी ता उन्होंने जाने के जदों ना पास खवाया हां तो पार्टी कहंदे सी एक पेपर नहीं होंदा पत्त पढ़न दा हां जी एक पाउंड लेना वा अच्छा तो फिर पैसे काउंट करदे सीगे जिदा लोकी मन्नत मानदे आ वी छाप चढ़ा दांगे ओदो कहिंदा उत्थे बैठे होए सी बंदे जिंदे सीगे पैसे तां होर ओह इक ने उत्थे छाप चक ली अच्छा ता ओ कहंदा ऐ कि मेरे कोल से चल अगले भी कोई चढ़ा जाऊगा ता ओ तुसी मतलब के रख लियो अच्छा एह चीजा हुंदियां मैं हरजात सिंह नाल बिल्कुल 100% एग्री हैगा थैंक यू जी थैंक यू मैनू लगदा सारे बंदे देखो जी सच तो सारे बंदे अंदरों कदी आंदे आ जे माँ का किसी का न्याणा खराब है वह माँ को पता हों के सच है एवं मूँह चुम्मी आना उन्होंने तो कह लोगों सामने कही जाना कि मेरा लाटी बहुत वधिया है वह तो बखरी गल है पर लोग अंदरों गति सारे पता कि हुंदा की नहीं जेडे करते उन्होंने भी पता कि असी कर रहे हैं कि गलत कर रहे हैं पर अपने बंदे इदा करते कि गलत काम को डिफेंड करने की कोशिश करते हैं या अपने जेडे गलत काम है ना जो सोसायटी एक बार आ जाते हैं उन्होंने पर्दा पाने की कोशिश करते हैं इस तो बजाय कि उछालिया जाए तो वह बंदे हाँ जी जो भी चलो गुरु घर की भी गल कदों भी कोई संस्था में हेरा फेरी होंगी या जो कोई गलत काम हों अपने बंदे लुकाने की कोशिश करते हैं बड़ी माड़ी गल है जी कि इतने के न्याणे बड़े डिफरेंट नजरिया ना देखते हैं तो मैं तो यही कहूँगा देखो जी कि सारा कुछ जो असी कर रहे हैं मैं कर रहा तुम कर रहे हैं असी सारी कौम कर रहे हैं अपने बच्चों लिए कर रहे हैं गाह की जनरेशन लिए कर रहे हैं ਇਹ ਜਦੋਂ ਦੇਖਦੇ ਆ ਸਾਡੇ ਹੇਰਾ ਫੇਰੀਆਂ ਨਿਆਣੇ ਤਾਂ ਅੱਜ ਕੱਲ੍ਹ ਉੱਦਾਂ ਹੀ ਨਹੀਂ ਜਾਂਦੇ ਗੁਰੂ ਘਰਾਂ ਵੱਲ ਬਹੁਤ ਘੱਟ ਝੁਕਾ ਆ
ਤੇ ਉਹ ਤਾਂ ਹੈ ਕਿਉਂਕਿ ਨਿਰਾਸ਼ ਹੋਏ ਹੋ। ਜੇ ਤੁਸੀਂ ਕਦੇ ਨਿਆਣਿਆਂ ਨਾਲ ਬਹਿ ਕੇ ਗੱਲ ਕਰੋਗੇ ਕਿ ਤੁਹਾਡੇ ਸਾਡੇ ਗੁਰੂ ਘਰਾਂ 'ਚ ਕੀ ਹੁੰਦਾ, ਤੁਹਾਡੀ ਕੀ ਇਮੇਜ ਆ, ਵਾਟ ਡੂ ਯੂ ਥਿੰਕ ਗੋਜ਼ ਔਨ ਦੇਅਰ, 9 out of 10 ਸਹੀ ਉਹ ਸਾਰੇ ਫਰੋਡ ਕਰਦੇ ਆ ਨਾ। ਵਾਈ ਕਿਉਂ ਕਹਿੰਦੇ ਇੱਦਾਂ ਉਹਨਾਂ ਦੇ ਮਨ 'ਚ? ਮੈਂ ਤਾਂ ਨਹੀਂ ਜਾ ਕੇ ਕੰਨਾਂ 'ਚ ਭਰਦਾ ਕਿ ਆਹ ਹੁੰਦਾ ਹੈ ਕੀ ਆ, ਉਹਨਾਂ ਨੇ ਕੁਛ ਦੇਖਿਆ ਹੋਊਗਾ ਜੇ ਤਾਂ ਹੀ ਆ। 9 out of 10 ਚੂਡਨ ਆ ਉਲ ਸਹੀ ਯੰਗਸਟਰ ਜਿਹੜੇ ਹੈਗੇ 30 ਸਾਲ ਤੋਂ ਥੱਲੇ, ਉਹਨਾਂ ਨੂੰ ਤੁਸੀਂ ਪੁੱਛ ਲਓ ਵਾਟ ਯੂ ਥਿੰਕ ਗੋਜ਼ ਔਨ ਐਂਡ ਗੁਰਦੁਆਰੇ। ਸਮ ਪੀਪਲ ਵਿਲ ਸੇ ਇਟਸ ਅ ਮਨੀ ਮੇਕਿੰਗ ਸਕੀਮ, ਸਮ ਪੀਪਲ ਵਿਲ ਸੇ ਦੈਟ ਐਵਰੀਵਨਸ ਐਟ ਇਟ, ਆਲ ਦ ਕਮਿਟੀ ਮੈਂਬਰਸ ਐਟ ਇਟ, ਬਟ ਐਵਰੀਵਨਸ ਗਾਟ ਅ ਡਿਸਅਪੋਇੰਟਿੰਗ ਵਿਊ ਆਫ ਇਟ। ਨਾਓ ਵਾਈ ਇਜ਼ ਦੈਟ? ਵਾਈ ਡੂ ਵੀ ਥਿੰਕ ਦੈਟ ਇਜ਼? ਦੇਅਰ ਯੂ ਗੋ, ਐਂਡ ਦੈਟਸ ਯੂ ਨੋ ਇਟਸ ਵੈਰੀ ਡਿਸਅਪੋਇੰਟਿੰਗ। ਮੈਨੂੰ ਜੀ, ਮੈਂ ਹਡਰਸਫੀਲਡ ਗੁਰਦੁਆਰੇ ਮੈਂ ਗਿਆ, ਦੇ ਟੁੱਕ ਮੀ ਔਨ ਅ ਟੂਰ, ਐਂਡ ਹਡਰਸਫੀਲਡ ਗੁਰਦੁਆਰੇ ਵਿੱਚ ਉਹਨਾਂ ਕੋਲ ਨਾ ਇਮੀਗ੍ਰੇਸ਼ਨ ਤੋਂ ਥੋੜ੍ਹਾ ਔਫ ਹੋਇਆ, ਬਟ ਫਿਰ ਵੀ ਗੱਲ ਕਹਿ ਰਹੀ ਹੈ। ਉਹਨਾਂ ਨੇ ਇੱਕ ਲੈਜਰ ਸੈਂਟਰ ਖਰੀਦਿਆ ਆਪਣੇ ਉੱਥੇ ਬੱਚਿਆਂ ਲਈ, ਸਿੱਖ ਨਿਆਣਿਆਂ ਲਈ, ਸਿੱਖ ਨਿਆਣਿਆਂ ਲਈ ਐਨੀ ਖੇਡ। ਉਹਦੇ ਵਿੱਚ ਇੱਕ ਬਾਸਕਿਟਬਾਲ ਕੋਰਟ ਆ, 5-a-side ਫੁੱਟਬਾਲ ਪਿੱਚ ਆ, ਵਿਆਹ ਦਾ ਹਾਲ ਆ, ਜਿਮ ਆ, ਸੋਨਰਸ, ਸਟੀਮ ਰੂਮਸ, ਸਾਰਾ ਸਟੇਟ ਆਫ ਦੀ ਆਰਟ ਆ ਜੋ ਕਿ ਸਾਡੀ ਕਮਿਊਨਿਟੀ ਲਈ ਬਣਾਇਆ। ਜਦੋਂ ਮੈਂ ਦੇਖਦਾ ਇੱਥੇ, ਵਨ ਆ ਲੁੱਕ ਅਰਾਊਂਡ ਐਟ ਦ ਬਿਗ ਸਿਟੀਜ਼ ਐਂਡ ਦ ਬਿਗ ਟਾਊਨਸ, ਦੈਨ ਆਈ ਡੋਨਟ ਸੀ ਐਨੀ ਫੈਸਿਲਿਟੀਜ਼ ਲਾਈਕ ਦੈਟ। ਮੈਂ ਤਾਂ ਇੱਥੇ ਕੋਈ ਫੈਸਿਲਿਟੀ ਨਹੀਂ ਦੇਖ ਦਿੰਦਾ ਮੈਨੂੰ ਇੱਥੇ ਕਿ ਆਲ ਦੁਆਲੇ ਕਿ ਉਹ ਇੱਦਾਂ ਦੀ ਚੀਜ਼ ਹੈ ਜਾਂ ਨਹੀਂ। ਜੋ ਕਿ ਸਭ ਤੋਂ ਇੱਕ ਸਵਿਮਿੰਗ ਪੂਲ ਨਹੀਂ ਬਣਾ ਹੋਇਆ ਬੱਚਿਆਂ ਲਈ ਕਿ ਸਾਡੇ ਫ੍ਰੀ ਉੱਥੇ ਨਹਾ ਸਕਦੇ ਜਾ ਕੇ ਸਵਿਮਿੰਗ ਕਰ ਸਕਦੇ। ਮੈਨੂੰ ਦੱਸ ਦਿਓ ਕਿ ਵਿੱਚ ਉੱਦਾਂ 68 ਕਿਸੇ ਗੁਰਦੁਆਰੇ ਮੈਂ ਬੈਲੈਂਸ ਸ਼ੀਟ ਦੇਖੀ ਆ, 68,000 ਔਨ ਲੀਗਲ ਫੀਸ ਲਾਸਟ ਈਅਰ ਦੇ ਸਪੈਂਡ, 70,000 pounds ਵਕੀਲਾਂ ਦੀ ਫੀਸ 'ਤੇ ਖਰਚਿਆ ਆਪਸ ਵਿੱਚ ਝਗੜਦੇ ਆ। ਅਤੇ ਇੱਕ ਸਵਿਮਿੰਗ ਪੂਲ ਨਹੀਂ ਬੱਚਿਆਂ ਲਈ ਤੁਸੀਂ ਬਣਾ ਸਕਦੇ। ਚਲੋ ਉੱਦਾਂ ਜੋ ਮਰਜ਼ੀ ਕਰੀਓ, ਬਾਬਾ ਕਰੂ ਜੀ ਸਾਰਾ ਕੁਛ, ਅਸੀਂ ਕਾਹਨੂੰ ਕਰਨਾ, ਬਾਬੇ ਦਾ ਘਰ ਆ, ਖੁੱਲ੍ਹੇ ਖਜ਼ਾਨੇ ਮਿਲੇ ਹੋ। ਅਤੇ ਥੋੜ੍ਹੇ ਜਿਹਾ ਬੱਚਿਆਂ ਬਾਰੇ ਸੋਚੋ, ਬੱਚੇ ਤਾਂ ਨਾਰਾਜ਼ ਆ ਤੁਹਾਡੇ 'ਤੇ। ਇੱਕ ਬੰਦਾ ਮੈਂ ਤੁਹਾਨੂੰ ਲੈ ਕੇ ਆਊਂਗਾ ਮਾਰਸ਼ਲ ਆਰਟਸ ਕਾਲ ਦਾ, ਉਹਨੂੰ ਗੁਰਦੁਆਰੇ ਵਾਲੇ ਹਾਲ ਮੁੱਕਰ ਗਏ ਕਿ ਤੁਸੀਂ ਹਾਲ ਹੀ ਨਹੀਂ ਲੈ ਸਕਦੇ ਸਾਡਾ, ਤੁਸੀਂ ਹਾਲ ਹੀ ਨਹੀਂ ਵਰਤ ਸਕਦੇ। ਹਾਲੇ ਸਿੱਖ ਬੱਚਿਆਂ ਨੂੰ ਉਹ ਮਾਰਸ਼ਲ ਆਰਟਸ ਸਿਖਾਉਂਦੇ ਆ ਕਿ ਆਪਣੇ ਆਪ ਨੂੰ ਡਿਫੈਂਡ ਕਿੱਦਾਂ ਕਰਨਾ। ਉਹਨੂੰ ਗੁਰੂ ਘਰ ਵਾਲੇ ਕਹਿੰਦੇ ਕਿ ਤੂੰ ਆਪ ਸਾਡਾ ਹਾਲ ਨਹੀਂ ਵਰਤ ਸਕਦਾ। ਆਹ ਦੇਖ ਲਓ ਕਿੰਨੀ ਬੜੀ ਗੱਲ ਆ। ਅਤੇ ਆਹ ਸਾਡੇ ਉੱਦਾਂ ਵਕੀਲਾਂ ਕੋਲ ਫੀਸ ਬਥੇਰੀ, ਤੁਸੀਂ ਦੇਈ ਜਾਓ, ਆਪਸ ਵਿੱਚ ਲੜੀ ਜਾਓ। ਇਸ ਚੀਜ਼ ਤੋਂ ਮੈਂ ਨਾਰਾਜ਼ ਹਾਂ। ਮੇਰੀ ਕੋਈ ਪਰਸਨਲ ਦੁਸ਼ਮਣ ਹੀ ਨਹੀਂ ਕਿਸੇ ਗੁਰੂ ਘਰ, ਨਾ ਕੋਈ ਹੈ ਵੀ ਗੁਰੂ ਘਰ ਇੱਕੋ ਜਿਹੇ ਆ ਅਲਟਰਲੀ ਦਾ, ਕਿਉਂਕਿ ਉਹ ਸੈਵਨ ਕਿੰਗਸ ਗੁਰਦੁਆਰਾ ਇਜ਼ ਅ ਗੁੱਡ ਜਿਮ ਦੇ, ਅਤੇ ਹਡਰਸਫੀਲਡ ਵਾਲਾ ਗੁਰਦੁਆਰਾ ਮੈਂ ਦੇਖ ਕੇ ਆਇਆ, ਗੁੱਡ ਫੈਸਿਲਿਟੀਜ਼ ਅਦੇ। ਬਟ ਆਈ ਵੁੱਡ ਸੇ ਜਿਹੜੇ ਸਾਡੇ ਆਪਣੇ ਆਪ ਨੂੰ ਕੌਮ ਦੇ ਲੀਡਰ ਕਹਾਉਂਦੇ ਆ ਨਾ, ਇਹਨਾਂ ਦੇ ਵਿੱਚ ਕੋਈ ਏਕਤਾ ਨਹੀਂ। ਇਹ ਆਪਣਾ ਸਵਾਰਥ ਦੇਖਦੇ ਆ, ਆਪਣੀ ਚੌਧਰ ਦੇਖਦੇ ਆ, ਇਹ ਇਹ ਨਹੀਂ ਦੇਖਦੇ ਕਿ ਸਾਨੂੰ ਰਲ ਮਿਲ ਕੇ ਬੱਚਿਆਂ ਲਈ ਕੁਛ ਕਰਨਾ ਚਾਹੀਦਾ। ਸਾਰੇ ਗੁਰੂ ਘਰਾਂ ਕੋਲ ਜੇ ਰਲ ਕੇ ਇੱਕ ਸਿੱਖ TV ਚੈਨਲ ਖੋਲ੍ਹ ਸਕਦੇ ਸੀਗੇ, ਪਰ ਇਸ ਵੇਲੇ ਕੋਈ ਸਿਰਫ ਇੱਕੋ ਹੀ ਸਿੱਖ TV ਚੈਨਲ ਆ, ਉਹ ਵੀ ਇੱਕ ਪ੍ਰਾਈਵੇਟ ਆਰਗਨਾਈਜੇਸ਼ਨ ਚਲਾ ਰਹੀ ਆ। ਅਤੇ ਆਹ ਤੁਸੀਂ ਦੇਖੋ, ਉਹ ਵੀ ਅਪੀਲਾਂ ਕਰਕੇ ਚੱਲ ਰਿਹਾ ਕਿ ਸਾਨੂੰ ਪੌਂਡ ਦਿਓ ਹਫ਼ਤੇ ਦਾ। ਅਤੇ ਮੰਗ 'ਤੇ ਤਾਂ ਬਣ ਗਏ ਹੁਣ ਅਸੀਂ, ਯਾਨੀ ਅਸੀਂ ਦਿਖਾ ਰਹੇ ਹਾਂ ਕਿ ਹੁਣ ਅਸੀਂ ਮੰਗ 'ਤੇ ਬਣ ਗਏ ਹਾਂ। ਇਹ ਮੇਰੇ ਪਰਸਨਲ ਵਿਊਜ਼ ਆ, ਮੈਂ ਨਹੀਂ ਕਹਿੰਦਾ ਕਿ ਤੁਸੀਂ ਸਹਿਮਤ ਹੋ ਜਾਂ ਨਾ ਹੋ ਉਹਦੇ ਨਾਲ, ਬਟ ਜੇ 4 ਗੁਰੂ ਘਰ ਰਲਣ ਇਕੱਠੇ ਤਾਂ ਇੱਕ ਚੈਨਲ ਨਹੀਂ ਚਲਾ ਸਕਦੇ ਤੁਸੀਂ? ਬਿਲਕੁਲ ਚਲਾ, ਸਭ ਕੁਛ ਹੋ ਸਕਦਾ। ਗੱਲ ਇਹ ਆ ਕਿ ਕਰੇ ਕੌਣ? ਇਹਨਾਂ ਦੇ ਆਪਸ ਵਿੱਚ ਝਗੜੇ ਨਹੀਂ ਮੁੱਕਦੇ, ਜੇ ਆਪਸ ਵਿੱਚ ਲੜ ਜਾਂਦੇ ਆ ਤਾਂ ਇੱਕ ਟਾਊਨ ਵਿੱਚ 8-8 ਗੁਰਦੁਆਰੇ ਹੋਣ ਦਾ ਮਹਿਨਾ ਕੀ ਆ? ਜਦੋਂ ਬੱਚਾ ਜੰਮਦਾ ਆ, ਸਕੂਲੇ ਜਾਂਦਾ, ਉਹਦੇ ਨਾਲ ਦਾ ਫਰੈਂਡ ਕਹੂਗਾ ਜੀ ਮੈਂ ਤਾਂ ਰਾਮਗੜੀਆ ਗੁਰਦੁਆਰੇ ਜਾਂਦਾ, ਉਹ ਕਹੂੰ ਮੈਂ ਸਿੰਘ ਸਭਾ ਜਾਂਦਾ। ਜੇ ਤੁਹਾਡੇ ਨਿਆਣੇ ਨੇ ਪੁੱਛਿਆ ਕਿ ਬੇਟ ਕਿ ਡੈਡੀ ਇਹ ਉਹ ਇੱਧਰ ਕਿਉਂ ਜਾਂਦਾ, ਕਿੱਦਾਂ ਨਹੀਂ, ਤੁਸੀਂ ਕੀ ਜਵਾਬ ਦਿਓਗੇ ਕਿ ਪੁੱਤ ਸਾਡੇ ਆਪਸ ਵਿੱਚ ਬਣਦੀ ਨਹੀਂ, ਕਿ ਅਸੀਂ ਪਹਿਲਾਂ ਏਕਤਾ ਹੋਣ ਲਈ ਕਿ ਅਸੀਂ ਜੁਦਾ ਹੋ ਜਾਂਦੇ ਹਾਂ? ਚਲੋ ਪਰਸਨਲ ਵਿਊਜ਼ ਆ, ਹੁਣ ਤਾਂ ਇਮੀਗ੍ਰੇਸ਼ਨ ਚੱਲੀ ਹੈ, ਅਮਲ ਕਰਨਾ ਹੀ ਨਹੀਂ ਹੈ, ਉਹ ਤੁਹਾਡੀ ਮਰਜ਼ੀ ਹੈ।